ਹੈਲੋ ਸੋ ਨਮਸਕਾਰ ਸਤਿ ਸ਼੍ਰੀ ਅਕਾਲ ਆਦਾਬ ਸਲਾਮ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਜੀ ਤੁਹਾਡੇ ਫੇਵਰੇਟ ਸ਼ੋਅ ਦਾ ਨਾਮ ਜੀ ਪੰਜਾਬੀ ਬਾਈਟਸ ਤੇ ਮੇਰਾ ਨਾਮ ਹੈ ਜੀ ਮੁਨੀਸ਼ ਤੇ ਪੰਜਾਬੀ ਬਾਈਟਸ ਦੇਣ ਲਈ ਸਾਡੇ ਸਟੂਡੀਓ 'ਚ ਮੌਜੂਦ ਹੈ ਸਿੱਪੀ ਗਿੱਲ ਐਂਡ ਸਰਤਾਜ ਸਿੰਘ ਪੰਨੂ ਸਾਹਿਬ ਕੀ ਹਾਲ ਚਾਲ ਹੈ ਜੀ ਤੁਹਾਡੇ ਦੋਨਾਂ ਦਾ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਸਤਿ ਸ਼੍ਰੀ ਅਕਾਲ ਜੀ ਐਂਡ ਪੰਜਾਬੀ ਬਾਈਟਸ ਦੇਖਣ ਵਾਲੇ ਸਾਰਿਆਂ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਨਿੱਕੀ ਜੀ ਹੈ ਐਂਡ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਿਲਮ ਆ ਰਹੀ ਹੈ ਜੀ ਇਹਨਾਂ ਦੀ 9 ਸਤੰਬਰ ਨੂੰ ਫਿਲਮ ਦਾ ਨਾਮ ਹੈ ਜੀ ਟਾਈਗਰ ਸਭ ਤੋਂ ਪਹਿਲਾਂ ਟਾਈਗਰ ਸਾਹਿਬ ਕੈਪਟਨ ਆਫ ਦਾ ਸ਼ਿਪ ਟਾਈਗਰ ਸਾਹਿਬ ਤੇ ਨਹੀਂ ਟਾਈਗਰ ਸਾਹਿਬ ਕੈਪਟਨ ਆਫ ਦਾ ਸ਼ਿਪ ਟਾਈਗਰ ਸਾਹਿਬ ਸਾਡੇ ਫਿਲਮ ਦੇ ਡਾਇਰੈਕਟਰ ਸਰਤਾਜ ਸਿੰਘ ਪੰਨੂ ਹਾਂ ਜਿਨ੍ਹਾਂ ਨੇ ਬਹੁਤ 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 ਘੈਂਟ ਕੰਮ ਕੀਤਾ ਫਿਲਮ ਦੇ ਵਿੱਚ ਸੋ ਬਾਕੀ ਉਹਨਾਂ ਦੀ ਜ਼ੁਬਾਨੀ ਉਹ ਕੀ ਦੱਸਣਾ ਚਾਹੁੰਦੇ ਨੇ ਫਿਲਮ ਬਾਰੇ ਪੁੱਛੋ ਜੀ ਮੈਂ ਉਹੀ ਪੁੱਛ ਰਿਹਾ ਨਾਨਕ ਸ਼ਾਹ ਫਕੀਰ ਤੁਸੀਂ ਸਾਰੇ ਜਾਣਦੇ ਹੋ ਜੀ ਡਾਇਰੈਕਟ ਕਰ ਚੁੱਕੇ ਤੇ ਹੁਣ ਅਗਲੀ ਫਿਲਮ ਲੈ ਕੇ ਆਇਆ ਜੀ ਟਾਈਗਰ ਹਾਂਜੀ ਹਾਊ ਯੂ ਫੀਲਿੰਗ ਰਾਈਟ ਨਾਓ ਫੀਲਿੰਗ ਵੈਰੀ ਗੁੱਡ ਆ ਬਿਕੋਜ਼ ਇੱਕ ਕਮਰਸ਼ੀਅਲ ਦੇ ਸਟਾਈਲ ਦੀ ਫਿਲਮ ਹੈਗੀ ਆ ਥ੍ਰਿਲਰ ਆ ਤੇ ਬੜਾ ਮਜ਼ਾ ਆ ਰਿਹਾ ਬਟ ਅੱਡ ਜਿਹਾ ਐਕਸਪੀਰੀਅੰਸ ਆ ਵਧੀਆ ਬਹੁਤ ਸੋਹਣ ਲੱਗ ਰਿਹਾ ਇਟਸ ਲਾਈਕ ਮੈਂ ਟ੍ਰੇਲਰ ਦੇਖਿਆ ਟ੍ਰੇਲਰ 'ਚ ਇਮੋਸ਼ਨਸ ਵੱਖਰੇ ਵੱਖਰੇ ਦੇਖਣ ਨੂੰ ਮਿਲੇ ਪਿਓ ਪੁੱਤਰ ਦਾ ਇਮੋਸ਼ਨ ਦੇਖਣ ਨੂੰ ਮਿਲਿਆ ਐਕਸ਼ਨ ਦੇਖਣ ਨੂੰ ਮਿਲਿਆ ਰੋਮਾਂਸ ਦੇਖਣ ਨੂੰ ਮਿਲਿਆ ਬੇਸਿਕਲੀ ਇਹ ਮੂਵੀ ਹੈ ਕਿ ਰੋਮਾਂਟਿਕ ਮੂਵੀ ਕਹੀਏ ਐਕਸ਼ਨ ਮੂਵੀ ਕਹੀਏ ਕੀ ਕਹੀਏ ਇਹ ਬੇਸਿਕਲੀ ਲੱਗਦੀ ਹੈ ਅਤੇ ਐਕਸ਼ਨ ਪਰ ਐਕਚੁਲੀ ਬੜੀ ਇਮੋਸ਼ਨਲ ਫਿਲਮ ਆ ਸੋ ਇਟਸ ਲੁਕਸ ਲਾਈਕ ਐਨ ਐਕਸ਼ਨ ਫਿਲਮ ਇਟ ਇਜ਼ ਐਨ ਐਕਸ਼ਨ ਫਿਲਮ ਬਟ ਇਨਸਾਈਡ ਜ਼ਿਆਦਾਤਰ ਬਹੁਤ ਇਮੋਸ਼ਨਸ ਹੈਗੇ ਨੇ ਦੇਖੋ ਤੁਸੀਂ ਟ੍ਰੇਲਰ ਦਿੰਦੇ ਤੁਸੀਂ ਦੇਖਦੇ ਜੇ ਜਿੱਥੇ ਉਹਦੇ ਫਾਦਰ ਸਾਹਿਬ ਮੈਨਸ਼ਨ ਆ ਉਹਦੀ ਮਦਰ ਮੈਨਸ਼ਨ ਆ ਉਹਦਾ ਪਿੰਡ ਮੈਨਸ਼ਨ ਕਰ ਰਿਹਾ ਅਤੇ ਇਹਦਾ ਪੈਕੇਜਿੰਗ ਬੜਾ ਇਟ ਇਜ਼ ਐਕਸ਼ਨ ਫਿਲਮ ਸਟਾਈਲਾਈਜ਼ਡ ਆ ਬਟ ਬੜੀ ਇਮੋਸ਼ਨਲ ਆ ਜਦੋਂ ਤੁਸੀਂ ਵੇਖਦੇ ਫਿਲਮ 'ਚ ਸਿੱਪੀ ਆ ਅਤੇ ਸਿੱਪੀ ਦੇ ਕਿੰਨੇ ਐਕਸਪ੍ਰੈਸ਼ਨਸ ਹੈਗੇ ਨੇ ਇਟਸ ਅ ਵੈਰੀ ਇਮੋਸ਼ਨਲ ਐਕਚੁਲੀ ਫਿਲਮ ਫੈਮਿਲੀ ਇਮੋਸ਼ਨਲ ਫਿਲਮ ਬਟ ਬਿਕੋਜ਼ ਐਕਸ਼ਨ ਹੈਗਾ ਆ ਤੇ ਐਕਸ਼ਨ ਤਾਂ ਹੈਗਾ ਹੀ ਹੈਗਾ ਅੱਛਾ ਕਾਸਟਿੰਗ ਦੀ ਗੱਲ ਕਰੀਏ ਕਾਸਟਿੰਗ ਵੀ ਵੱਖਰੇ ਵੱਖਰੇ ਸਟਾਰਸ ਦਿੱਤੇ ਆ ਸਿੱਪੀ ਜਾਂ ਜੀ ਯਾਨਾ ਢਿੱਲੋਂ ਫਿਰ ਯੋਗਰਾਜ ਜੀ ਫਿਰ ਡਿਫਰੈਂਟ ਵੇਰੀਏਸ਼ਨ ਆ ਗਈ ਯਸ਼ਪਾਲ ਜੀ ਫਿਰ ਹੋਰ ਵੀ ਬੜੇ ਸਾਰੇ ਆਰਟਿਸਟ ਦਿੱਤੇ ਆ ਤੇ ਕਾਸਟਿੰਗ ਲਈ ਪਹਿਲੇ ਆਡੀਸ਼ਨਸ ਕੀਤੇ ਸੀ ਜਾਂ ਜ਼ਹਿਨ 'ਚ ਹੈਗੇ ਕਿ ਹਾਂ ਇਹ ਕਿਹੜਾ ਕੈਰੈਕਟਰ ਇਸ ਫਿਲਮ ਨੇ ਚੁਣਿਆ ਨਹੀਂ ਐਕਚੁਲੀ ਮੈਨੂੰ ਜ਼ਿਆਦਾ ਪਤਾ ਨਹੀਂ ਸੀ ਪੰਜਾਬੀ ਫਿਲਮ ਇੰਡਸਟਰੀ ਦੇ ਬਾਰੇ ਠੀਕ ਹੈ ਨਾ ਤਾਂ ਜਦੋਂ ਅਸੀਂ ਪਹਿਲਾਂ ਸਿੱਪੀ ਭਾਈ ਸਾਹਿਬ ਨੂੰ ਮਿਲੇ ਸਿੱਪੀ ਗਿੱਲ ਸਾਹਿਬ ਨੂੰ ਮਿਲੇ ਅਤੇ ਇਹਨਾਂ ਦੇ ਜ਼ਹਿਨ 'ਚ ਇੱਕ ਫਿਲਮ ਇੱਕ ਕਹਾਣੀ ਸੀਗੀ ਤਾਂ ਉਹ ਕਹਾਣੀ ਕਾਫੀ ਸਾਲਾਂ ਤੋਂ ਇਹਨਾਂ ਦੇ ਮਨ 'ਚ ਸੀਗੀ ਐਂਡ ਹੀ ਵਾਂਟ ਟੂ ਮੇਕ ਦੈਟ ਫਿਲਮ And I said the premise is interesting, we'll write an interesting screenplay and make a good film out of it. That's how he was on board and he was also on board as a producer. Then I said, okay, it's okay, my father and brother said, I've made a Punjabi film Sony Ji. I thought it's a good opportunity to make a good film which makes a difference to the Punjab. Then Sippy Saab on board see, as a producer and as a story writer and also as an actor. ਅਤੇ ਫਿਰ ਕਾਫੀ ਮਿਹਨਤ ਕੀਤੀ ਲੁੱਕ ਲੁੱਕ ਆਪਾਂ ਚੇਂਜ ਆਪਾਂ ਡਿਸਾਈਡ ਕਿ ਲੁੱਕ ਚੇਂਜ ਕਰੀਏ ਬੋਡੀ ਬਿਲਡਿੰਗ ਕਰੀਏ ਚੱਲਦਾ ਹੁੰਦਾ ਸੀ ਕਿ ਮੇਰਾ ਮੂੰਹ ਥੋੜ੍ਹਾ ਜਿਹਾ ਭਾਰਾ ਸੀ ਮੈਂ ਕਿਹਾ ਪਤਲਾ ਨੇ ਮੈਨੂੰ ਕਹਿੰਦਾ ਤੂੰ ਪਤਲਾ ਕਰ ਲੇਂਗਾ ਅੱਛਾ ਮੈਂ ਕਿਹਾ ਤੂੰ ਮੇਰੀ ਟੈਨਸ਼ਨ ਆ ਯਾਰ ਆਪਾਂ ਮੈਨੂੰ ਬੜੀ ਟੈਨਸ਼ਨ ਹੁੰਦੀ ਸੀਗੀ ਕਹਿੰਦਾ ਨਹੀਂ ਮੈਂ ਕਰ ਲੂੰਗਾ ਛੇ ਕੁ ਮਹੀਨੇ ਹੋਰ ਵਰਕਆਊਟ ਬਹੁਤ ਹਾਰਡ ਸੀਗਾ ਐਂਡ ਪਰ ਜਿਹੜੀ ਮੇਨ ਮੇਜਰ ਚੇਂਜ ਆਈ ਉਹ ਲਾਸਟ ਮੰਥ ਦੇ ਵਿੱਚ ਜਾ ਕੇ ਆਈ ਜਦੋਂ ਪਤਾ ਲੱਗ ਗਿਆ ਕਿ ਮੂਵੀ 'ਚ ਇੱਕ ਮਹੀਨਾ ਰਹਿ ਗਿਆ ਅਤੇ ਹਾਲੇ ਖਾਸੀਆਂ ਚੀਜ਼ਾਂ ਕਰਨ ਵਾਲੀਆਂ ਨੇ ਵਧੀਆ ਸੀਗਾ ਲਾਈਕ ਵੀ Then after him, then we had to cast the girl, Tiana, she came through auditions. Primarily, ਜਿਹੜੀ ਮੇਰੀ ਸੀਗੀ ਨਾ ਕਿ ਇੱਥੋਂ ਮੈਂ ਇੱਕ ਕਾਸਟਿੰਗ ਡਾਇਰੈਕਟਰ ਹਾਇਰ ਕੀਤਾ ਸੀ ਆਪਾਂ ਤਾਂ ਅਤੇ ਕਹਿੰਦੇ ਆ ਕਾਸਟਿੰਗ ਵਾਸਤੇ ਕਿੱਥੇ ਹੁੰਦੀ ਫੜ ਲੈਂਦੇ ਬੰਦੇ ਮੈਂ ਕਿਹਾ ਨਹੀਂ ਮੈਨੂੰ ਔਰਗਨਾਈਜ਼ਡ ਇੱਕ ਆਪਣਾ ਕਰਨਾ ਇੱਥੇ ਵਰਕਸ਼ਾਪ ਕਰਨਾ ਤਾਂ ਆਲ ਦੀ ਐਕਟਰ ਜਿੰਨੇ ਵੀ ਸੀਗੇ ਯੋਗਰਾਜ ਸਿੰਘ ਜੀ ਤੋਂ ਬਿਕੋਜ਼ ਸਿੱਪੀ ਐਂਡ ਅਦਰ ਪ੍ਰੋਡਿਊਸਰ ਸੁਜੈਸਟਡ ਟੂ ਹੈਵ ਯੋਗਰਾਜ ਸਿੰਘ ਜੀ ਐਂਡ ਯਸ਼ਪਾਲ ਜੀ ਕੋਸ਼ਿਸ਼ ਕਰ ਜਿਵੇਂ ਆਰਟਿਸਟ ਜਿਵੇਂ ਯਸ਼ਪਾਲ ਜੀ ਆ ਯੋਗਰਾਜ ਸਾਹਿਬ ਨੇ ਹੈ ਨਾ ਐਂਡ ਜਿੰਨੇ ਥੀਏਟਰ ਦੇ ਘੈਂਟ ਆਰਟਿਸਟ ਜਿਹੜਾ ਸਾਨੂੰ ਪਤਾ ਸੀ ਉਹਦਾ ਤਾਂ ਕੋਈ ਬਣਦਾ ਨਹੀਂ ਹੈਗਾ ਕਿ ਆਪਾਂ ਬਾਕੀ ਪਰ ਜਿੰਨੇ ਵੀ ਬਾਕੀ ਦੇ ਇਹਨਾਂ ਨੇ ਆਈ ਥਿੰਕ ਆਡੀਸ਼ਨ ਰੱਖਿਆ ਸੀਗਾ ਔਰ ਐਂਡ NSD ਪਾਸ ਆਊਟ ਸੋ ਦੇ ਵਰ ਫਰੋਮ ਆਡੀਸ਼ਨ ਐਂਡ ਫਰੋਮ ਥੀਏਟਰ ਔਰ ਬੈਕਗਰਾਊਂਡ ਲਾਈਕ ਅਮਿਤਾ ਮੀਰ ਜੀ ਗਏ ਉਹਨਾਂ ਦਾ ਆਡੀਸ਼ਨ ਦਿੱਤਾ ਉਹਨਾਂ ਨੇ ਵੀ ਅਤੇ ਬਾਕੀ ਬੜੇ ਸੋਹਣੇ ਸੋਹਣੇ ਐਕਟਰ ਨੂੰ ਆਡੀਸ਼ਨ ਦਿੱਤਾ ਬੜਾ ਖੁਸ਼ ਸੀਗਾ ਅਤੇ ਮੈਂ ਸਿੰਘ ਸਾਊਂਡ ਕੀਤੀ ਸੀਗੀ ਫਿਲਮ ਸਿੰਘ ਸਾਊਂਡ ਅੱਛਾ ਸਾਰਾ ਸਿੰਘ ਸਾਊਂਡ ਹੈ ਸਿੰਘ ਸਾਊਂਡ ਪੂਰੀ ਫਿਲਮ ਪੂਰੀ ਫਿਲਮ ਪੂਰੀ ਫਿਲਮ ਸਿੰਘ ਸਾਊਂਡ ਬਹੁਤ ਕਵਰ ਆਪਸ ਵਿੱਚ ਬਣੀ ਉਹ ਸ਼ੂਟਿੰਗ ਆ ਫਿਲਮ ਕਈ ਕਈ ਸੈਕਸ਼ਨ ਹੋ ਜਾਂਦਾ ਸ਼ੋਰ ਜ਼ਿਆਦਾ ਹੁੰਦਾ ਹੈ ਤਾਂ ਉਹਨਾਂ ਨੂੰ ADR ਆਪਾਂ ਕਹਿੰਦੇ ਐਡੀਸ਼ਨਲ ਡਬਿੰਗ ਰਿਕਾਰਡ ਕਹਿੰਦੇ ਆਪਾਂ ਨੂੰ ਤਾਂ ਕਦੀ ਜਗ੍ਹਾ ਡਬਿੰਗ ਕੀਤੀ ਹੋਈ ਬਿਕੋਜ਼ ਕਦੋਂ ਸਾਊਂਡ ਦਾ ਉਹ ਟੈਕਸਟ ਮਿਲਦਾ ਨਹੀਂਗਾ ਪਰ ਪ੍ਰਾਇਮਰਲੀ ਇਟਸ ਇਜ਼ ਅ ਸਿੰਘ ਸਾਊਂਡ ਫਿਲਮ ਜਿਹਨਾਂ ਨੂੰ ਸਿੰਘ ਸਾਊਂਡ ਨਹੀਂ ਪਤਾ ਉਹਨੂੰ ਡਾਇਰੈਕਟਰ ਸਾਹਿਬ ਥੋੜ੍ਹਾ ਗਾਈਡ ਕਰ ਦਿਓ ਸਿੰਘ ਸਾਊਂਡ ਹੁੰਦੀ ਕੀ ਹੈ ਨਹੀਂ ਇਟ ਕੋਈ ਰੋਕਟ ਸਾਇੰਸ ਨਹੀਂ ਹੈਗੀ ਇਟ ਇਜ਼ ਅ ਬੇਸਿਕ ਵੇ ਆਫ ਮੇਕਿੰਗ ਫਿਲਮ ਬਿਕੋਜ਼ ਵੀ ਯੂ ਹੈਵ ਟੂ ਮੇਨਟੇਨ ਅ ਡਿਸਿਪਲਿਨ ਵੈਨ ਯੂ ਸ਼ੂਟਿੰਗ ਅ ਫਿਲਮ And so actors have to be good. That's why I wanted to have theater actors, actors from NSD.
Uh-huh. So there's a clarity of the voice and they're thinking actors. Uh-huh. And so when you, because when you go back to the dubbing after 5-6 months, hunda ki hai banda bhul janda apna kirdar. So it doesn't make much of there's a difference in time saving bhi apa keh sakde hain kyunki kaafi cheezan utthe nikal dubbing karne di lod nahi hai tusi movie shoot karde hain apni problem ta hundi itthe ki jivein tusi 70% movie oh tusi rakh sakde ho 30% tusi baad ch kyunki je kise andar kade shoot kar rahe hain indoor utthe fir oh jehdi voice de vich delay aunda reverb aunda hai oh ta nahi khatam kar paunde jaan paaso kise ne dooron cheekan martiyan ne jithe tusi noise ch nahi but 70% movie ਤੁਸੀਂ ਸਿੰਕ ਸਾਊਂਡ ਕਰਕੇ ਤੁਹਾਡਾ ਟਾਈਮ ਸੇਵ ਹੋ ਜਾਂਦਾ ਹੈ ਅੱਛਾ ਮੈਂ ਪੁੱਛਣਾ ਹੋਗਾ ਇਸ ਟਾਈਮ ਦੋ ਫੇਸਿਸ ਮੇਰੇ ਸਾਹਮਣੇ ਹੈ ਤੇ ਦੋਨੋਂ ਹੀ ਬੜੇ ਸੀਰੀਅਸ ਲੱਗ ਰਹੇ ਯਾਰ ਕਿੱਥੇ ਸੀਰੀਅਸ ਤੇ ਸੈਟਸ ਵੀ ਸੀਰੀਅਸ ਹੁੰਦੇ ਹੀ ਮਸਤੀ ਹੁੰਦੀ ਹੀ ਕੁਝ ਨਾ ਨਾ ਸੀਰੀਅਸ ਤਾਂ ਹੁੰਦੇ ਨਹੀਂ ਸੀ ਨਹੀਂ ਹੁੰਦੇ ਰੌਲਾ ਰੱਪਾ ਪੂਰਾ ਰੌਲਾ ਰੱਪਾ ਪੂਰਾ ਇੱਥੇ ਨਹੀਂ ਦਿਖਦੇ ਅੱਛਾ ਅਸੀਂ ਸ਼ੂਟਿੰਗ ਬਹੁਤ ਫਾਸਟ ਕਰਦੇ ਸੀਗੇ ਹਾਂ ਹਾਂ ਤੇ ਉੱਥੇ ਟਾਈਮ ਹੀ ਨਹੀਂ ਮਿਲਦਾ ਰੌਲਾ ਰੱਪਾ ਦੇ ਨਾਲ ਕਿੰਨੇ ਚਿਰ ਪਹਿਲਾਂ ਸ਼ੂਟਿੰਗ ਸ਼ੁਰੂ ਹੋਈ ਅਪਰੋਕਸੀਮੇਟਲੀ 1 ਇਅਰ ਅਗੋ 9 ਮਹੀਨੇ ਸ਼ੁਰੂ ਹੋਈ ਸੀ ਪਿਛਲੇ ਸਾਲ ਬਟ ਅਸੀਂ ਉਦਾਂ ਜਿਵੇਂ ਪਹਿਲਾਂ ਸ਼ੂਟ ਕਰ ਲਿਆ ਸੀਗਾ 30 ਡੇਜ਼ ਫਿਰ ਉਹਨੂੰ ਐਡਿਟ ਕਰਕੇ ਦੇਖਿਆ ਸਾਨੂੰ ਲੱਗਿਆ ਸਾਨੂੰ ਹੋਰ ਕੀ ਲੋੜ ਹੈ ਸੋ ਅਸੀਂ ਪ੍ਰੋਪਰਲੀ ਵਧੀਆ ਤਰੀਕੇ ਨਾਲ ਇਦਾਂ ਨਹੀਂ ਸੀਗਾ ਕਿ ਹੌਚ ਪੌਚ ਜਾਂ ਕਾਲੀ ਨਹੀਂ ਸੀ ਕਿਸੇ ਚੀਜ਼ ਦੇ ਸੋ ਐਵਰੀਥਿੰਗ ਵੀ ਡਿਡ ਵਿਦ ਸੋ ਐਵਰੀਥਿੰਗ ਇਜ਼ ਸ਼ਾਰਟ ਇਨ ਪੰਜਾਬ ਆਮ ਨਾਲ ਸਵਾਦ ਨਾਲ ਹਾਂਜੀ ਪੰਜਾਬ ਦੇ ਵਿੱਚ ਬਿਟ ਸ਼ਾਰਟ ਇਨ ਹਿਮਾਚਲ ਸੌਂਗਸ ਆਰ ਸ਼ਾਰਟ ਓਵਰ ਦੇਅਰ ਤੇ ਬਾਕੀ ਪੰਜਾਬ ਦੇ ਇਨ ਅਰਾਊਂਡ ਪੰਜਾਬ ਬੇਸਿਕਲੀ ਸ਼ੂਟ ਤਰਨ ਤਾਰਨ ਮੇਰੇ ਪਿੰਡ ਨਸ਼ਹਿਰ ਆਪਾਂ ਨੂੰ ਉੱਥੇ ਸ਼ੂਟਿੰਗ 80% ਸ਼ੂਟ ਹੋਈ ਆ ਥੋੜ੍ਹੀ ਜਿਹੀ ਸ਼ੂਟ ਹੋਈ ਆ ਇੱਥੇ ਆਪਣੇ ਚੰਡੀਗੜ੍ਹ ਨੇੜੇ ਹੋਈ ਆ ਚਮਕੌਰ ਸਾਹਿਬ ਫਿਰ ਚਮਕੌਰ ਸਾਹਿਬ ਹੋਈ ਦਰੈ ਸਾਈਡ ਤੋਂ ਹੋਈ ਆ ਫਿਰ ਹਿਮਾਚਲ 'ਚ ਹੋਈ ਆ ਸ਼ਿਮਲਾ ਐਕਚੁਅਲੀ ਕਾਰਨ ਕੀ ਜਿਵੇਂ ਆਪਾਂ ਜਦੋਂ ਫਿਲਮਾਂ ਦੇਖਦੇ ਹਾਂ ਪੰਜਾਬੀ ਵਿੱਚ ਹੁੰਦਾ ਕਿ ਜਿਹੜੀ ਮੂਵੀ ਆ ਉਹ ਇੱਕ ਪਿੰਡ 'ਚ ਮਖੋਰ ਦਿੱਤੀ ਜਾਂਦੀ ਪਰ ਇੱਦਾਂ ਨਹੀਂ ਹੈਗਾ ਇਹਦੇ ਵਿੱਚ ਸਾਨੂੰ ਜੋ ਰਿਕੁਆਇਰਮੈਂਟ ਸੀਗੀ ਜੇ ਸਾਨੂੰ ਜੇਲ੍ਹ ਦੀ ਰਿਕੁਆਇਰਮੈਂਟ ਸੀ ਉਹਦੇ ਲਈ ਅਸੀਂ ਕਿਤੇ ਹੋਰ ਗਏ ਹਾਂ ਜੇਲ੍ਹ ਦਾ ਸ਼ੂਟ ਕਰਨ ਦੇ ਲਈ ਐਂਡ ਖੰਨੇ ਵੀ ਹੋਈ ਆ ਸ਼ੂਟ ਜਿਵੇਂ ਖੰਨਾ ਏਰੀ ਸਾਰੇ ਆਲ ਓਵਰ ਪੰਜਾਬ ਘੁੰਮ ਕੇ ਔਰ ਪੰਜਾਬ ਤੋਂ ਬਾਹਰ ਜਾ ਕੇ ਵੀ ਸ਼ੂਟ ਕੀਤਾ ਸੋ ਐਜ਼ ਅ ਪ੍ਰੋਡਿਊਸਰ ਅਤੇ ਐਜ਼ ਅ ਡਾਇਰੈਕਟਰ ਦੋਨਾਂ ਨੂੰ ਕੀ ਲੱਗ ਰਿਹਾ ਕਿ ਪ੍ਰੋਡਕਸ਼ਨ ਜ਼ਿਆਦਾ ਮੁਸ਼ਕਲ ਹੀ ਐਂਡ ਡਾਇਰੈਕਸ਼ਨ ਮੁਸ਼ਕਲ ਹੀ ਫਿਲਮ ਦੀ ਸ਼ੂਟਿੰਗ ਪੰਜਾਬੀ ਬਿਕਾਜ਼ ਯੂ ਆਰ ਸ਼ੂਟਿੰਗ ਫਸਟ ਪੰਜਾਬੀ ਫਿਲਮ ਇਨ ਪੰਜਾਬ ਰਾਈਟ ਨੋ ਬਟ ਆਈ ਹੈਡ ਸ਼ੋਟ ਨਾਨਕ ਸ਼ਾਹ ਫਕੀਰ ਇਨ ਪੰਜਾਬ ਐਂਡ ਦ ਯੂਨਿਟ ਵਾਸ ਮਚ ਬਿਗਰ ਬਟ ਦ ਯੂਨਿਟ ਬਟ ਸੀ ਐਵਰੀ ਹਰ ਇੱਕ ਪ੍ਰੋਡਕਸ਼ਨ ਅੱਡ ਹੁੰਦਾ ਆ ਅੱਡ ਤਰੀਕਾ ਹੁੰਦਾ ਕੰਮ ਕਰਨ ਦਾ ਮੁਸ਼ਕਲ ਤਾਂ ਕੁਛ ਨਹੀਂ ਹੈਗਾ ਪੈਸੇ ਵੈਸੇ ਦਿੱਤੇ ਇਹਨਾਂ ਨੇ ਤੁਹਾਨੂੰ ਪੈਸੇ ਦੇ ਦਿੰਦੇ ਦੈਟਸ ਨੋਟ ਇਸ਼ੂ ਇਜ਼ ਅ ਪੈਸੇ ਦੇ ਇਸ਼ੂ ਨਹੀਂ ਕੋਈ ਨਹੀਂ ਐਸਾ ਦਾ ਕੋਈ ਇਸ਼ੂ ਨਹੀਂ ਪੈਸੇ ਦਾ ਕੋਈ ਇਸ਼ੂ ਨਹੀਂ ਪਰ ਵੈਸੇ ਮੂਵੀ ਬਣਦੇ ਆ ਲਾਈਕ ਇੱਕ ਹਾਰਡ ਵਰਕ ਆ ਪ੍ਰੋਡਿਊਸਰ ਜੋਬ ਵੀ ਬਹੁਤ ਜ਼ਿਆਦਾ ਹਾਰਡ ਆ ਇਜ਼ੀ ਨਹੀਂ ਕੱਟਨੇ ਇਹ ਕੱਟਨੇ ਉਹਨਾਂ ਦਾ ਖਿਆਲ ਲੱਗਦਾ ਦੂਜੀ ਟੈਨਸ਼ਨ ਬਹੁਤ ਹੁੰਦੀ ਆ ਮੈਂ ਪਹਿਲੀ ਫਿਲਮ ਸੋਚ ਲਓ ਪ੍ਰੋਡਿਊਸ ਕੀਤੀ ਸੀ ਮੈਂ ਦੂਜੀ ਦੀ ਪ੍ਰੋਡਕਸ਼ਨ ਕੀਤੀ ਬੰਦਾ ਸੋਚਦਾ ਹੈ ਪ੍ਰੋਡਕਸ਼ਨ ਦਾ ਮਤਲਬ ਬੰਦੇ ਇਕੱਠੇ ਕਰਨਾ ਬੰਦੇ ਇਕੱਠੇ ਕਰਨਾ ਮੈਂ ਸਿੱਪੀ ਨੂੰ ਪਹਿਲਾਂ ਮੈਂ ਕਿਹਾ ਸਿੱਪੀ ਬੰਦੇ ਇਕੱਠੇ ਕਰਨਾ ਪ੍ਰੋਡਕਸ਼ਨ ਨਹੀਂ ਹੁੰਦਾ ਇਹਨਾਂ ਕਹਿੰਦੇ ਹੋ ਜਾਊਗਾ ਬਾਅਦ 'ਚ ਇੱਕ ਦਿਨ ਮੈਨੂੰ ਕਿਹਾ ਮੈਂ ਸਵੇਰੇ ਨਾ ਇਹਨੂੰ 4 ਵਜੇ ਸ਼ੂਟਿੰਗ ਸੀ ਸਵੇਰੇ 4 ਵਜੇ ਤੁਰੇ ਫਿਰਦਾ ਇਹ ਮੈਂ ਕੀ ਹੋਇਆ ਕਹਿੰਦਾ ਮੈਨੂੰ SMS ਆਉਂਦੇ ਆ ਮੈਂ ਅਲਰਟ ਆਉਂਦਾ ਮੇਰੇ ਪੈਸੇ ਖਤਮ ਹੋ ਜਾਂਦੇ ਆ ਅਤੇ ਮੈਂ ਕਿਹਾ ਇਟ ਇਜ਼ ਟੈਨਸ਼ਨ ਆਫ ਜੋਬ ਲਾਈਕ ਵੀ ਤੁਸੀਂ ਫਸਟ ਟਾਈਮ ਐਜ਼ ਏ ਪ੍ਰੋਡਿਊਸਰ ਵੀ ਕਰ ਰਹੇ ਹੋ ਐਜ਼ ਏ ਸਟੋਰੀ ਰਾਈਟਰ ਐਜ਼ ਏ ਸੌਂਗ ਰਾਈਟਰ ਐਜ਼ ਏ ਮਿਊਜ਼ਿਕ ਰਾਈਟਰ ਵੀ ਤੁਸੀਂ ਜਿਵੇਂ ਆਪਣੇ ਲਾਡੀ ਨੇ ਮਿਊਜ਼ਿਕ ਕੀਤਾ ਉਹਦੇ ਨਾਲ ਵੀ ਬੈਠ ਕੇ ਡਿਸਕਸ਼ਨਸ ਬਟ ਇਹ ਸੀਗਾ ਕਿ ਪਹਿਲੀ ਮੂਵੀ ਹੈ ਅਤੇ ਠੋਕ ਕੇ ਜ਼ੋਰ ਲਾਵਾਂਗੇ ਅਤੇ ਜਿੰਨੀ ਇਹ ਵਧੀਆ ਨਿਕਲ ਜਾਏਗੀ ਉਸ ਤੋਂ ਬਾਅਦ ਤਾਂ ਫਿਰ ਤੁਹਾਡੀ ਟੀਮ ਹੋਰ ਸਟਰੋਂਗ ਹੋ ਜਾਂਦੀ ਆ ਮੈਨ ਪਾਵਰ ਵੱਧ ਜਾਂਦੀ ਆ ਬਟ ਹਾਂ ਜਿੰਨੇ ਵੀ ਅਸੀਂ ਬੰਦੇ ਸੀਗੇ ਸੈੱਟ ਦੇ ਉੱਪਰ ਸਾਰਿਆਂ ਨੇ ਦਿਲੋਂ ਵਰਕ ਕੀਤਾ ਸਾਰੀ ਟੀਮ ਨੇ ਔਰ ਕੰਮ ਕਰਦੇ ਹਾਂ ਤੁਹਾਨੂੰ ਪਤਾ 100 ਇਹ ਵੀ ਹੁੰਦਾ ਕਿ ਆਹ ਸਹੀ ਨਹੀਂ ਉਹ ਕਹਿੰਦਾ ਇਹ ਸਹੀ ਆ ਇੱਦਾਂ ਲਾਈਕ ਰੌਲਾ ਗੋਲਾ ਸਾਰਾ ਕੁਝ ਚੱਲਦੇ ਆਖਿਰ ਨੂੰ ਇੱਕ ਬਹੁਤ ਵਧੀਆ ਪ੍ਰੋਡਕਟ ਤਾਂ ਹੀ ਬਣਦਾ ਜੇ ਤੁਸੀਂ ਸੈੱਟ ਦੇ ਉੱਪਰ ਸਾਰੇ ਜਾਣੇ ਰੌਲਾ ਗੋਲਾ ਪਾਉਂਦੇ ਹੋ ਹਾਰਡ ਵਰਕ ਕਰਦੇ ਹੋ ਫਿਲਮ ਦੀ ਗੱਲ ਕਰੀਏ ਪੰਜਾਬੀ ਫਿਲਮ ਹੈ ਪੰਜਾਬੀ ਕਿਰਦਾਰ ਹੈ ਸਮ ਟਾਈਮਸ ਸਮ ਕੈਰੈਕਟਰਸ ਆਰ ਸਪੀਕਿੰਗ ਹਿੰਦੀ ਆਲਸੋ ਲਾਈਕ ਯਸ਼ਪਾਲ ਸ਼ਰਮਾ ਜੀ ਯਾਨਾ ਢਿੱਲੋ ਬਿਕਾਜ਼ ਸ਼ੀ ਯਾ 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 ਸੋ ਮਤਲਬ ਹਿੰਦੀ ਐਂਡ ਪੰਜਾਬੀ ਮਿਕਸ ਐਨੂੰ ਹਿੰਦੀ ਫਿਲਮ ਬੋਲੀਏ ਪੰਜਾਬੀ ਫਿਲਮ ਬੋਲੀਏ ਕੀ ਬੋਲੀਏ ਭਾਜੀ ਸੀ ਸੈਂਸਸ ਸਰਟੀਫਿਕੇਟ ਪੰਜਾਬੀ ਫਿਲਮ ਦਾ ਆਇਆ ਅੱਛਾ ਠੀਕ ਹੈ ਨਾ ਬਟ ਕਿੰਨੀਆਂ ਹਿੰਦੀ ਫਿਲਮਾਂ ਆਉਂਦੀਆਂ ਇਹਨਾਂ 80% ਪੰਜਾਬੀ ਬੋਲਦੇ ਆ ਕਰੈਕਟ ਹੈ ਨਾ ਜਦੋਂ ਪੰਜਾਬ 'ਚ ਹੈਗੇ ਜੇ ਪੰਜਾਬ 'ਚ ਬੰਦਾ ਇੱਕ ਇਮੀਗ੍ਰੈਂਟ ਹੈਗਾ ਆ ਉਹ ਹਿੰਦੀ ਬੋਲੂਗਾ ਉਹਨੂੰ ਬੋਲ ਲੈਣ ਦਿਓ ਆਪਾਂ ਪੰਜਾਬ ਆਪਾਂ ਹਿੰਦੀ ਸਮਝਦੇ ਹਾਂ ਉਹ ਵੀ ਸਮਝਦੇ ਆ ਇੱਕ ਆਈ ਥਿੰਕ ਚੰਗਾ ਫਲੇਵਰ ਦਿੰਦਾ ਫਿਲਮ ਨੂੰ ਇੱਕ ਉਹਦੀ ਨਾ ਸਪੈਕਟ੍ਰਮ ਵੱਧਦਾ ਫਿਲਮ ਦਾ ਬਿਕੋਜ਼ ਈਵਨ ਅਦਰ ਪੀਪਲ ਕੈਨ ਰਿਲੇਟ ਟੂ ਦ ਫਿਲਮ ਇਟਸ ਅ ਫਿਲਮ ਇਟਸ ਅ ਲੈਂਗੁਏਜ ਸੀ ਫਿਲਮ ਇਜ਼ ਦਿਸ ਪੰਜਾਬੀ ਫਿਲਮ ਇਜ਼ ਅ ਲੈਂਗੁਏਜ ਆਫ ਦ ਫਿਲਮ ਇਟ ਇਜ਼ ਨੋਟ ਦੈਟ ਇਟ ਇਜ਼ ਅ ਪੰਜਾਬੀ ਫਿਲਮ ਆਫ ਦ ਪੰਜਾਬੀ ਆਡੀਅੰਸ ਇਟ ਇਜ਼ ਐ ਸਟੋਰੀ story of a boy who's lost or I mean who goes away from the village and comes back it's a story te ode cho ek oh jada kirdar hai oh bihar to hai te main kehni oh te bihari bolu apni hindi bolu apne ghar ja apne ghar wale de naal ek kudi canada aundi punjabi nahi aundi to she'll speak in hindi it adds something interesting to the film ਹਾਂ ਕਿ ਇਹ ਇੱਦਾਂ ਨਾ ਲੱਗੇ ਕਿ ਇਕੱਲੀ ਸਾਡੇ ਪੰਜਾਬੀ ਕਮਿਊਨਿਟੀ ਦੀ ਮੂਵੀ ਆ ਇੱਦਾਂ ਲੱਗੇ ਕਿ ਸਾਡੇ ਜੋ ਲਾਈਕ ਹਿੰਦੂ ਕਮਿਊਨਿਟੀ ਆ ਲਾਈਕ ਉਹਨਾਂ ਨੂੰ ਲੱਗੇ
ਜੋ ਸਾਡੇ ਸ਼ਹਿਰਾਂ ਵਿੱਚ ਰਹਿਣ ਵਾਲੇ ਸੱਜਣ ਨੇ, ਸ਼ਹਿਰਾਂ 'ਚ ਰਹਿਣ ਵਾਲੀਆਂ ਫੈਮਿਲੀਆਂ ਨੇ, ਇਹ ਉਹਨਾਂ ਵਾਸਤੇ ਵੀ ਮੂਵੀ ਆ, ਪੰਜਾਬੀ ਫਿਲਮ ਆ, ਪੰਜਾਬੀ ਪਿੰਡਾਂ ਵਾਸਤੇ, ਸਾਰਿਆਂ ਵਾਸਤੇ, ਬਾਲੀਵੁੱਡ ਵਾਲਾ ਵਾਸਤੇ ਬਾਲੀਵੁੱਡ ਲੱਗੂਗੀ ਤੇ ਪੰਜਾਬ ਵਾਲਿਆਂ ਵਾਸਤੇ ਪੰਜਾਬੀ, ਐਂਡ ਐਵਰੀਥਿੰਗ ਇਜ਼ ਲੋਜੀਕਲ। ਇਹ ਨਹੀਂ ਵੀ ਧੱਕੇ ਨਾਲ ਬੰਦਾ ਕੋਈ ਹਿੰਦੀ ਬੋਲੀ ਜਾਂਦਾ, ਧੱਕੇ ਨਾਲ ਕੋਈ ਪੰਜਾਬੀ ਬੋਲੀ ਜਾਂਦਾ, ਇੱਦਾਂ ਦਾ ਕੁਛ ਨਹੀਂ ਹੋਊਗਾ। ਉਹ ਮੀਨਸ ਬੰਦਾ ਇਹ ਫੀਲ ਨਹੀਂ ਕਰੂਗਾ ਫਿਲਮ ਦੇਖਣ ਲੱਗਾ ਕਿ ਯਾਰ ਇਹ ਹਿੰਦੀ ਕਾਹਤੋਂ ਬੋਲੀ ਜਾਂਦਾ। ਮੈਂ ਆਪਣਾ ਐਕਸਪੀਰੀਅੰਸ ਦੱਸਣ ਜਾਵਾਂਗਾ। ਮੈਂ ਇਹਨਾਂ ਦੇ ਔਨ ਲੋਕੇਸ਼ਨ ਸ਼ੂਟ 'ਤੇ ਗਿਆ ਸੀ ਇਹਨਾਂ ਦੇ ਜਿੱਥੇ ਸ਼ੂਟਿੰਗ ਚੱਲ ਰਹੀ ਫੈਕਟਰੀ ਦੇ ਅੰਦਰ, ਐਂਡ ਆਈ ਨੋਟਿਸ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾਈਕ 8 ਆਵਰਸ, ਐਂਡ ਦੇ ਵਰ ਲਾਈਕ ਸੁਪਰਬ, ਇੰਨਾ ਵਧੀਆ ਐਕਸ਼ਨ, ਰੀਅਲ ਐਕਸ਼ਨ, ਐਂਡ ਸਭ ਕੁਛ ਰੀਅਲ ਚੱਲ ਰਿਹਾ ਸੀ, ਕੋਈ ਕੋਈ ਕਾਪੀ ਨਹੀਂ ਚੱਲ ਰਹੀ। ਉੱਥੇ ਯੋਗਰਾਜ ਜੀ ਬਿਲਕੁਲ ਐਕਸ਼ਨ ਕਰ ਰਹੀ, ਭਾਜੀ ਐਕਸ਼ਨ ਕਰ ਰਹੀ, ਕੁਛ ਮਤਲਬ ਸਭ ਕੁਛ ਔਰਗਨਾਈਜ਼ ਸੀ, ਜੋ ਬਹੁਤ ਘੱਟ ਪੰਜਾਬੀ ਫਿਲਮਾਂ 'ਚ ਦੇਖਣ ਨੂੰ ਮਿਲਦਾ ਹੈ। ਬਸ ਉਹੀ ਕਹਿੰਦੇ ਨੇ, ਕਹਿੰਦੇ ਸਾਰਾ ਕੁਛ ਕੈਮਰੇ ਕੈਮਰੇ ਨਹੀਂ, ਬੰਦੇ ਨੂੰ ਹੀ ਕਰਨਾ ਪੈਂਦਾ ਹੈ, ਬਟ ਹਾਂ ਕਿ ਲਾਈਕ ਉਹ ਸਾਡੀ ਟੀਮ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਸਾਹਮਣੇ ਲੈ ਕੇ ਆਉਂਦੀ ਨੇ, ਔਰ ਟੀਮ ਵਰਕ ਆ, ਔਰ ਡਾਇਰੈਕਟਰ ਜੋਬ ਸਭ ਤੋਂ ਵੱਡੀ ਜੋਬ ਆ, ਸ਼ਿਪ ਲੀਡਰ ਨੇ, ਐਂਡ ਬਟ ਦਾ ਥਿੰਗ ਇਜ਼ ਕਿ ਬਹੁਤ ਐਕਸ਼ਨ ਮੂਵੀ ਸ਼ੂਟ ਕਰਨੀ ਇਜ਼ ਰੀਅਲੀ ਹਾਰਡ। ਹੁਣ ਜਿਵੇਂ ਆਪਾਂ ਉਹ ਸ਼ੂਟ ਕਰਦੇ ਸੀਗੇ ਮੱਡ ਫਾਈਟ ਸ਼ੂਟ, ਉਹ ਸਾਰਾ ਦਿਨ ਇਹਨਾਂ ਨੇ ਕੈਮਰਾ ਲਾ ਲਿਆ ਪਿੱਛੇ ਕਾਲਜ ਦੇ ਪਿੱਛੇ, ਔਰ ਮੈਂ ਸਵੇਰੇ 6 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਕੁਛ ਨਹੀਂ ਖਾਧਾ ਇਹਨੇ, ਗਰਮੀ ਦੇ ਵਿੱਚ ਪ੍ਰੋਪਰ ਜੂਨ ਜੁਲਾਈ ਦੇ ਮਹੀਨੇ ਤੋਂ ਝੋਨਿਆਂ ਦੀ ਫਸਲ ਸੀ ਉਦੋਂ ਵੀ, ਐਂਡ ਉਹ ਗੱਡੀ ਦੇ ਪਿੱਛੇ ਰਨਿੰਗ ਸ਼ਾਰਟਸ ਸੀਗੇ 5-6 ਘੰਟੇ ਪ੍ਰੋਪਰ, ਟਾਈਗਰ 5 to 6 hours ਰਨਿੰਗ ਸ਼ਾਟ, ਟਾਈਗਰ ਸਟਾਈਲ ਰਨਿੰਗ, ਭੱਜੀ ਗਿਆ। ਸੀ ਇਨ ਐਕਸ਼ਨ ਫਿਲਮ ਡਸ ਨਾਟ ਮੀਨ ਦੈਟ ਦੇਰ ਇਜ਼ ਐਨ ਐਕਸ਼ਨ ਆਲ ਓਵਰ ਦਾ ਫਿਲਮ। ਉਹਦੇ 'ਚ 5-6 ਕੰਟੈਕਟਸ ਹੈਗੇ ਨੇ, ਦੇ 5-through ਕੰਟੈਕਟਸ ਵੇਅਰ ਯੂ ਹੈਵ 5 ਕੰਟੈਕਟਸ, ਬਟ ਐਕਸ਼ਨ ਫਿਲਮ ਮੀਨਸ ਦਾ ਥੋਟ ਪ੍ਰੋਸੈਸ, ਹਾਊ ਯੂ ਸ਼ੂਟ ਅ ਫਿਲਮ, ਹਾਊ ਯੂ ਮੇਕ ਅ ਫਿਲਮ, ਹਿਸ ਵਾਕ, ਹਿਸ ਅੰਡਰਸਟੈਂਡਿੰਗ, ਦਾ ਐਡੀਟਿੰਗ। ਹੁਣ ਉਹ ਸਵੇਰੇ ਆਉਂਦਾ ਹੈ, ਬੰਦਾ ਲੱਭਦਾ, ਬੰਦਾ ਵੇਖਦਾ ਉੱਥੇ ਭੱਜਦਾ ਆ, ਹੁਣ ਭੱਜਣਾ ਤਾਂ ਹੈਗਾ ਆ ਉਹਦੇ ਘੱਟ, ਇਫ ਯੂ ਸੀ ਦਾ ਫਿਲਮ ਦੇਰ ਐਟਲੀਸਟ ਮੋਰ ਦੈਨ 80-90 ਕੱਟਸ ਇਨ ਦੈਟ, ਸੋ ਹੀ ਹੈਜ਼ ਟੂ ਰਨ। ਓ ਪੂਰੀ ਗਰਮੀ ਉੱਤੇ ਨੇ ਪਾਇਆ, ਅੱਗੇ ਫਿਰ ਅੱਗੇ ਆਪਣੇ ਆਪਣੇ ਦੂਜੇ ਹੁੱਡੀ ਪਾਈ ਸੀਗੀ, ਸੋ ਇਹਨੇ ਮੈਨੂੰ ਕਿਹਾ ਯਾਰ ਮੈਂ ਭੱਜਿਆ, ਇਹਨੇ ਹੀ ਨੈਵਰ ਸੈਡ ਨੋ ਵਾਂਸ, ਇਸ ਗੱਲ ਹੀ ਕੋਈ ਨਹੀਂ। ਮੈਂ ਕਿਹਾ ਆਰ ਯੂ ਓਕੇ, ਦੈਨ ਵਾਂਸ ਆ ਆਲਸੋ ਰਨ ਵਿਦ ਹਿਮ। ਹਾਂ ਅਸੀਂ ਸ਼ੂਟ ਕਰ ਰਹੇ ਸੀ, ਕਈ ਵਾਰੀ ਸਾਡੇ ਡਾਇਰੈਕਟਰ ਸਾਹਿਬ ਨੂੰ ਐਨਰਜੀ ਆਉਂਦੀ ਐਕਸ਼ਨ ਕਹਿ ਕੇ, ਨਾਲ ਹੀ ਵੀ ਭੱਜ ਰਹੇ, ਮੈਂ ਕਿਹਾ ਵੀ ਭਾਜੀ ਸ਼ੂਟ ਤਾਂ ਮੈਂ ਦੇ ਰਿਹਾ, ਵੀ ਤੁਸੀਂ ਉਹ ਯਾਰ ਚੇਤਾ ਭੁੱਲ ਗਿਆ, ਚੱਲ ਕੋਈ ਐਕਟਰ ਲੱਗਦੇ ਭਾਜੀ, ਇਹਨਾਂ ਨੂੰ ਚਾਹ ਇਹਨਾਂ ਨੇ ਤੁਸੀਂ ਆਪਣੇ ਆਪ ਨੂੰ ਕਾਸ ਨਹੀਂ ਕੀਤਾ, ਨਹੀਂ ਨਹੀਂ ਯਾਰ ਸੋਚ ਲਓ ਮੂਵੀ ਚ ਹੀਰੋ ਤਾਂ ਆਪੇ ਸੀ, ਉਹਦੀ ਐਡ ਕਹਾਣੀ ਆ, ਉਹਦੀ ਐਡ ਕਹਾਣੀ ਆ ਟਾਈਗਰ, ਐਂਡ ਅਬਾਊਟ ਟਾਈਗਰ ਮੈਂ ਕਹਿਣਾ ਚਾਹੁੰਦਾ, ਕਿਉਂਕਿ ਜਦੋਂ ਬੰਦਾ ਨਾਮ ਟਾਈਗਰ ਹੁੰਦਾ ਹੈ, ਮੈਂ ਉਹੀ ਉਹੀ ਪੁੱਛਣਾ ਕਿ ਟਾਈਗਰ ਨਾਮ ਕਿੱਦਾਂ ਆਇਆ ਇਹਨਾਂ 'ਚ। ਐਕਸ਼ਨ ਮੂਵੀ ਹੈਗੀ ਆ, ਐਕਸ਼ਨ ਹੈਗੀ, ਬਟ ਐਕਸ਼ਨ ਦਾ ਮੀਨਿੰਗ ਇਹ ਨਹੀਂ ਕਿ ਇਹਦੇ ਵਿੱਚ ਸਟੋਰੀ ਹੈ ਨਹੀਂ, ਜਾਂ ਬੰਦਾ ਵੈਸੇ ਖੂੰਖਾਰ ਤਰੀਕੇ ਨਾਲ, ਕਿਉਂਕਿ ਸਾਡੇ ਲੋਕ ਕਈ ਵਾਰੀ ਇਸ ਤਰੀਕੇ ਨਾਲ ਸੋਚ ਜਾਂਦੇ ਯਾਰ ਵੀ ਐਕਸ਼ਨ ਆ, ਐਕਸ਼ਨ ਮਤਲਬ ਲੜੀ ਜਾਂਦੇ ਹੋਣਗੇ, ਲੜੀ ਨਾ, ਲੜਦੇ ਨਹੀਂ, ਇੱਕ ਫਾਈਟ ਹੈਗੀ ਆ, ਐਕਸ਼ਨ ਹੈਗਾ, ਬਟ ਉਹ ਕਿਸੇ ਰੀਜ਼ਨ ਦੇ ਕਰਕੇ ਆ, ਉਹਦੇ ਪਿੱਛੇ ਇੱਕ ਬਹੁਤ ਵਧੀਆ ਚੰਗਾ ਮੈਸੇਜ ਤੇ ਵੱਡਾ ਰੀਜ਼ਨ ਆ, ਦੈਟਸ ਵਾਈ ਇਹ ਜੋ ਬੰਦਾ ਆ ਉਸ ਮੂਵੀ 'ਚ ਫਾਈਟ ਕਰ ਰਿਹਾ। ਪਰ ਇਹਦੇ ਵਿੱਚ ਇੱਕ ਹੋਰ ਬਹੁਤ ਸੋਹਣੀ ਚੀਜ਼ ਹੈ ਕਿ 3 ਦੋਸਤ ਨੇ, 3 ਯਾਰ ਆ ਅਸੀਂ, ਸਾਡਾ ਯਾਰਾਂ ਦਾ ਆਪਸ ਵਿੱਚ ਪਿਆਰ ਆ, ਉਸ ਤੋਂ ਬਿਨਾਂ ਮਦਰ ਆ ਮੇਰੀ, ਔਰ ਮੇਰੀ ਸਿਸਟਰ ਆ, ਮੇਰੀ ਭੈਣ ਦਾ ਮੇਰੇ ਨਾਲ ਪਿਆਰ ਦਿਖਾਇਆ ਹੋਇਆ, ਮੇਰੀ ਮਦਰ ਦਾ ਦਿਖਾਇਆ, ਮੀਨਸ ਇੱਕ ਫੈਮਿਲੀ ਮੂਵੀ ਆ, ਔਰ ਫੈਮਿਲੀ ਲਈ ਪਿਆਰ ਆ, ਆਪਦੇ ਯਾਰਾਂ ਦੇ ਨਾਲ ਪਿਆਰ ਆ, ਉਹ ਉਸ ਚੀਜ਼ ਦੇ ਕਾਰਨ ਐਕਸ਼ਨ ਆ, ਲਾਈਕ ਉਹ ਐਕਸ਼ਨ ਨਹੀਂ ਹੈਗਾ ਕਿ ਬੰਦੇ ਨੂੰ ਲੱਗੂ ਯਾਰ ਵੀ ਉਹ ਸੜਤਾ ਉਹ ਸੜਤਾ। ਸੋ ਐਕਚੁਲੀ ਜਦੋਂ ਵੈਨ ਯੂ ਸੀ ਦਾ ਟ੍ਰੇਲਰ, ਆਈ ਹੈਵ ਸੀਨ ਦਾ ਟ੍ਰੇਲਰ ਐਂਡ ਇਟ ਇਜ਼ ਸੁਪਰਬ, ਸੋ ਵੈਨ ਯੂ ਸੀ ਦਾ ਟ੍ਰੇਲਰ ਇਟ ਡਸ ਨਾਟ, ਇਟ ਗਿਵਸ ਯੂ ਇੰਪ੍ਰੈਸ਼ਨ ਆਫ ਅ ਐਗਰੈਸਿਵ ਫਿਲਮ, ਬਟ ਨਾਟ ਕਿ ਐਵੇਂ ਮਾਰੀ ਜਾਂਦਾ ਆ, ਐਂਡ ਦੇਰ ਇਜ਼ ਇਮੋਸ਼ਨਲ ਬੈਕਗਰਾਊਂਡ ਟੂ ਦ ਯੋਰ ਲੀਡ ਕੈਰੈਕਟਰ ਟੂ ਇਟ, ਐਂਡ ਇਟ ਇਜ਼ ਅ ਸਟੋਰੀ ਆਫ ਅ ਬੋਏ, ਅ ਵੈਰੀ ਇਨੋਸੈਂਟ ਬੋਏ ਹੂ ਗੋਜ਼ ਅਵੇ ਫਰੋਮ ਵਿਲੇਜ ਐਂਡ ਕਮਸ ਬੈਕ, ਐਂਡ ਹਾਊ ਹੀ ਸਟੈਂਡਸ ਔਨ ਹਿਸ ਫੀਟ ਆਲ ਓਵਰ ਅਗੇਨ, ਹੀ ਗੈਦਰਸ ਹਿਸ ਫੈਮਿਲੀ, ਹਿਸ ਫਰੈਂਡਸ, ਉਹਦੀ ਸਮਾਰਟਨੈਸ, ਉਹਦੀ ਸਮਾਰਟਨੈਸ ਅਸੀਂ ਜਦੋਂ ਡਿਸਕਸ ਕੀਤਾ, ਮੈਂ ਕਿਹਾ ਯਾਰ ਦਿਸ ਨੋ ਪੁਆਇੰਟ ਕਿ ਬੰਦਾ ਟਾਈਗਰ ਬਣੀ ਜਾਂਦਾ ਤਾਂ ਕੁੱਟੀ ਜਾਂਦਾ, ਦਿਮਾਗ ਇਸਤੇਮਾਲ ਕਰਨਾ ਲੱਗੇ ਰਿਲੇਟ ਕਰਦੇ ਆ, ਕਰੈਕਟ ਹੈ ਨਾ, ਸੋ ਵੀ ਯੂਜ਼ ਅ ਮਾਇੰਡ ਆਫ ਦਿਸ ਗਾਈ, ਸੀ ਇਜ਼ ਅ ਵੈਰੀ ਇੰਟੈਲੀਜੈਂਟ ਗਾਈ, ਸੀ ਬਿਕਮਸ ਇੰਟੈਲੀਜੈਂਟ, ਸੋ ਹੀ ਯੂਜ਼ਸ ਇੰਟੈਲੀਜੈਂਸ ਐਸ ਵੈਲ ਐਸ ਹਿਸ ਫੋਰਸ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਉਹ ਆਪਦੇ ਬ੍ਰੇਨ ਤੋਂ ਆਪਦੇ ਦਿਮਾਗ ਤੋਂ ਇੰਨਾ ਕੰਮ ਲੈਂਦਾ ਆ, ਤੇ ਇਮੋਸ਼ਨਲ ਆ, ਤੁਸੀਂ ਕਹਿੰਦੇ ਕਿ ਬੰਦਾ ਹੀਰੋ ਆ, ਰੋਂਦਾ ਵੀ ਹੈ ਫਿਲਮ 'ਚ, ਆਪਣਾ ਹੀਰੋ ਹੁੰਦਾ ਨਾ, ਹੀਰੋ ਆਲਵੇਸ ਇਸ ਅੰਡਰ ਪਲੇਸ ਐਂਡ ਇਟਸ ਦ ਐਨਰਜੀ ਐਵਰ, ਜਿੰਨੀਆਂ ਜਿੰਨੀਆਂ ਕਾ ਪੰਜਾਬੀ ਅਸਰੋਲਾ ਕਿਸੇ ਨੂੰ ਕਹਿੰਦੇ ਨਹੀਂ, ਪਰ ਉਹ ਚ ਹੁੰਦਾ ਉਹ ਮੈਂ ਚੱਕ ਦੂੰਗਾ, ਮੈਂ ਪਾੜ ਦੂੰਗਾ, ਉਹ ਇਦਾਂ ਕਰ ਦੂੰ, ਇਦਾਂ ਨਹੀਂ, ਐਵਰੀਥਿੰਗ ਇਜ਼ ਲਾਈਕ ਕਿ ਜੋ ਡਾਇਲੌਗਸ ਨੇ ਜਿਹੜੇ ਐਕਸੈਂਟ 'ਚ ਉਹ ਆਉਣੇ ਚਾਹੀਦੇ ਨੇ,
ਮੀਨਸ ਅੰਡਰ ਉਹ ਉੱਦਾਂ ਹੀ ਆ ਰਹੇ ਨੇ ਔਰ ਮੈਨੂੰ ਵੀ ਕਰਕੇ ਸਵਾਦ ਆਇਆ ਬਾਅਦ ਦੇ ਵਿੱਚ ਜਦੋਂ ਮੈਂ ਆਪਦੇ ਆਪ ਨੂੰ ਦੇਖਿਆ ਕਿ ਯਾਰ ਇਹ ਮੇਰੇ ਰਾਹੀਂ ਹੋਇਆ ਵਿਆ ਕੰਮ ਐਂਡ ਆਈ ਫੀਲ ਹੈਪੀ ਓਨੈਸਟਲੀ ਫੀਲ ਹੈਪੀ ਇਹ ਨਹੀਂ ਕਿ ਮੇਰੀ ਫਿਲਮ ਅਜਾ ਮੈਂ ਕੀਤੀ ਆ ਬਟ ਮੈਨੂੰ ਵਧੀਆ ਲੱਗਾ ਬਾਕੀ ਤਾਂ ਤੁਸੀਂ ਸਭ ਤੋਂ ਵੱਡੇ ਜੱਜ ਤੁਸੀਂ ਹੋ ਜਦੋਂ ਤੁਸੀਂ ਫਿਲਮ ਦੇਖਣ ਜਾਓਗੇ ਸਾਡੀ ਆਡੀਅੰਸ ਜਾਊਗੀ ਉਹ ਦੱਸੇਗੀ ਐਂਡ ਮੂਵੀ ਮਾਊਥ ਪਬਲਿਸਿਟੀ 'ਤੇ ਚੱਲਦੀ ਹੈ ਔਰ ਮੈਨੂੰ ਪਤਾ ਕਿ ਸਾਡੀ ਫਿਲਮ ਨੂੰ ਤੁਸੀਂ ਉਹ ਚੀਜ਼ ਜ਼ਰੂਰ ਦਿਓਗੇ ਕਿਉਂਕਿ ਅਸੀਂ ਹਾਰਡ ਵਰਕ ਕੀਤਾ ਐਂਡ ਸੋਹਣੀ ਚੀਜ਼ ਬਣੀ ਆ ਅੱਛਾ ਬੇਸਿਕਲੀ ਟਾਈਗਰ ਨਾਮ ਦੀ ਇਨੋਵੇਸ਼ਨ ਕਿੱਥੋਂ ਇਹਦੇ ਟਾਈਗਰ ਟਾਈਗਰ ਜਿਹੜਾ ਟਾਈਟਲ ਹੈ ਨਾ ਸਲਮਾਨ ਖਾਨ ਸਾਹਿਬ ਉਹ ਯਾਦ ਆਉਂਦੇ ਜ਼ਹਿਨ 'ਚ ਅਤੇ ਉਸੇ ਦੌਰਾਨ ਜਦੋਂ ਟਾਈਟਲ ਆਈ ਥਿੰਕ ਰਜਿਸਟਰ ਕਰਾਈ ਉਹਨਾਂ ਦੀ ਫਿਲਮ ਵੀ ਰਿਲੀਜ਼ ਹੋਈ ਜਾਂ ਉਹਦੇ ਲਾਗੇ ਛਾਗੇ ਹੋਈ ਮੈਂ ਨਹੀਂ ਦੱਸਣਾ ਸੱਚ ਮੈਂ ਤੁਹਾਨੂੰ ਇਹ ਦੱਸਦਾ I can't tell you the truth because it will be controversial. It will be not controversial, it will be like, okay, what is happening? I thought that the film will keep the title. Okay, he was also thinking that the title will keep the title. It's good. I'll not tell you the strategy. So I thought, one fine day I messaged him. And how I thought and where I was, I can't tell you right now. And I said, this looks good, man. We should do this. So first time click kita well okay done kyunki saadi sari team da zor laga si yaar ki na rakhiye kam chal raha film da zor ho jana to sara kuch ho reha untitled li pehla untitled ki rakhiye film da hana edda nahi si bhi koi bhi rakh do bhi register ka and I also wanted to oh saade hage shagun wag ji ha I also want to have this make a out not commercial film though my first film was semi commercial it was indie film Nana Shah Fakir was different altogether and very poetic and I want to make a very commercial but realistic commercial film then I wanted to give we thought ki we'll give a name which has a brand only and which is very emotional to the story kyunki ek jazbati hai har ek bachcha apna bacche nu tiger kehnde hai tiger mera tiger pota aa gaya wo aa gaya it is like that any ke tiger hai it is the pyar na nu tiger kehnde si ek jazbat naam milya hai na te eh kehnde apa eh rakhi hai main keh raha go for it vi bahut ghant naam vi apa chedi nu na par edda ta nahi hunda vi ohi rakhta inu ohnu karona vi pehna na apan nu lena pehna written de vich te assi shagan ji nu keha te ਜਿੱਦਣ ਉਹਨਾਂ ਦੀ ਲੈਟਰ ਮੈਨੂੰ ਉਹਨਾਂ ਨੂੰ ਮਿਲ ਗਈ ਅਫੀਸ਼ੀਅਲੀ ਉਹਨਾਂ ਨੇ ਮੈਨੂੰ ਵਟਸਐਪ ਕੀਤੀ ਪਰ ਚਾਹ ਨਹੀਂ ਚੱਕਿਆ ਜਾਂਦਾ ਸੀ ਸਾਡੀ ਫਿਲਮ ਦਾ ਨਾਮ ਟਾਈਗਰ ਰਾਈਟ ਕਿਉਂਕਿ ਐਕਚੁਅਲੀ ਜੇ ਤੁਸੀਂ ਰੱਖਦੇ ਹੋ ਛੋਟਾ ਨੇਮ ਆ ਔਰ ਕਿੰਨਾ ਉਹਦੇ 'ਚ ਮੀਨਸ ਐਨਰਜੀ ਕਿੰਨੀ ਹੈ ਨੇਮ ਟਾਈਗਰ ਜਦੋਂ ਪਹਿਲਾਂ ਟਾਈਗਰ ਰੱਖਿਆ ਤਾਂ ਉਹ ਮੇਰੇ ਨਾਲ ਦੇ ਸਾਰੇ ਹੈ ਨਾ ਕੇ ਆਰ ਸੀ ਪੀ ਫਿਲਮ ਦਾ ਨਾਮ ਟਾਈਗਰ ਆ ਕਿਉਂਕਿ ਉਹਨਾਂ ਨੂੰ ਉਹੀ ਸ਼ੇਰ ਤੁਰਿਆ ਫਿਰਦਾ ਦਿਖਦਾ ਸੀ ਪਰ ਜਦੋਂ ਪੋਸਟਰ ਦੇ ਨਾਲ ਉਹ ਆਇਆ ਰਾਈਟ ਉਹ ਲੁੱਕ ਇੱਦਾਂ ਉਹਦੀ ਲੁੱਕ ਬਿਲਕੁਲ ਅੱਧੀਆਂ ਮੀਨਸ ਆਈ ਬੋਲਸ ਦੇਖ ਰਹੀਆਂ ਨੇ ਔਰ ਇੱਦਾਂ ਦੇਖ ਰਿਹਾ ਬੰਦਾ ਉਹਦੀ ਬੋਡੀ ਘੈਂਟ ਹੈ ਨਾ ਐਂਡ ਉਹਦੇ ਉੱਪਰ ਟਾਈਗਰ ਲਿਖਿਆ ਦਿੰਦੇ ਯਾਰ ਹੁਣ ਸੋਹਣਾ ਲੱਗਦਾ ਹੁਣ ਸੋਹਣਾ ਲੱਗਦਾ ਕਿਉਂਕਿ ਇੱਕ ਜੇ ਤੁਸੀਂ ਆਰਟਿਸਟ ਲਾਈਨ 'ਚੋਂ ਤੁਸੀਂ ਗਾਹ ਚੀਜ਼ ਦੇਖ ਸਕਦੇ ਹੋ ਕਿ ਨਹੀਂ ਇਹਨੇ ਉੱਥੇ ਜਾ ਕੇ ਇੱਦਾਂ ਲੱਗਣਾ ਨਾ ਪਰ ਜਦੋਂ ਹੁਣ ਉਹ ਬਾਅਦ 'ਚ ਆ ਰਿਹਾ ਉੱਪਰ ਤੁਹਾਨੂੰ ਬੇਸਿਕਲੀ ਕੀ ਕਹੀਏ ਸਿੱਪੀ ਗਿੱਲ ਕਹੀਏ ਟਾਈਗਰ ਕਹੀਏ ਮੈਂ ਜੇ ਟਾਈਗਰ ਹਿੱਟ ਹੋ ਗਈ ਤਾਂ ਫਿਰ ਟਾਈਗਰ ਹੀ ਕਹਿ ਲਿਆ ਕਰੋ ਯਾਰ ਟਾਈਗਰ ਹੀ ਕਹਿ ਲਿਆ ਨਵਾਂ ਨਾਮ ਹੈ ਸਿੱਪੀ ਗਿੱਲ ਟਾਈਗਰ ਐਂਡ ਸਟੋਰੀ ਰਾਈਟਿੰਗ ਸਕੇਡਿੰਗ ਤੁਸੀਂ ਜੋ ਵੀ ਪਿਆਰ ਨਾਲ ਮੇਰੀ ਆਡੀਅੰਸ ਮੈਨੂੰ ਬੁਲਾਊਗੀ ਮੈਨੂੰ ਉਹੀ ਚੰਗਾ ਲੱਗਦਾ ਐਂਡ ਆਡੀਅੰਸ ਸਭ ਤੋਂ ਵੱਡੀ ਆ ਐਂਡ ਜੋ ਜੋ ਤੁਹਾਨੂੰ ਚੰਗਾ ਲੱਗਦਾ ਹੈ ਉਹ ਕਹਿ ਕੇ ਬੁਲਾਓ ਜਾਂਦੇ ਆਉਂਦੇ ਬੇਸਿਕਲੀ ਮਿਊਜ਼ਿਕ ਦੀ ਗੱਲ ਕਰੀਏ ਕਿੰਨੇ ਕਿੰਨੇ ਗਾਣੇ ਗਾਏ ਆ ਕੌਣ ਕੌਣ ਸਿੰਗਰਸ ਆ ਕਿੰਨੇ ਗਾਣੇ ਆ ਇਸ ਪੂਰੀ ਫਿਲਮ 'ਚ ਦੇਖਣ ਨੂੰ ਮਿਲਣਗੇ ਹਾਂਜੀ ਉਹਦੇ ਵਿੱਚ ਇੱਕ ਤਾਂ ਰੀਸੈਂਟ ਉਹਦਾ ਮੈਂ ਪ੍ਰਮੋਸ਼ਨਲ ਟਰੈਕ ਹੁਣੇ ਕੈਨੇਡਾ ਸ਼ੂਟ ਕਰਕੇ ਆਇਆ ਅਤੇ ਉਹ ਹੁਣ ਰੈਡੀ ਹੋਇਆ ਨਾ ਉਸ ਤੋਂ ਬਿਨਾਂ ਤਿੰਨ ਗਾਣੇ ਮੇਰੇ ਨੇ ਇੱਕ ਰਾਹਤ ਫਤਿਹ ਅਲੀ ਖਾਨ ਸਾਹਿਬ ਦਾ ਇੱਕ ਨਛੱਤਰ ਗਿੱਲ ਬਾਈ ਦਾ ਅਤੇ ਨਾਲ ਗੁਰਰਾਈ ਅਖਤਰ ਜੀ ਨੇ ਗਾਇਆ ਅਤੇ ਬਾਕੀ ਮੇਰੇ ਆ ਮੈਨੂੰ ਲੱਗਦਾ ਇਹਨਾਂ ਦੀ ਘੈਂਟ ਗਾਣੇ ਨੇ ਸ਼ਾਂਤੀ ਹੋਊਗੀ ਕਾਫੀ ਲੋਕ ਸੋਚ ਰਹੇ ਹੋਣਗੇ ਯਾਰ ਹੁਣ ਕੀ ਹੋਊਗਾ ਯਾਰ ਕੀ ਹੋ ਰਿਹਾ ਤੇ ਕੀ ਹੋਊਗਾ ਰੋਮੈਂਟਿਕ ਡਾਇਲੋਗਸ ਚੱਲਦੇ ਨੇ ਨਾ ਮੈਂ ਜਦੋਂ ਮੈਂ ਵੀ ਉਹਨੂੰ ਦੇਖਿਆ ਹੁਣ ਆਫਟਰ ਉਹਦਾ ਬੈਕਗਰਾਉਂਡ ਸਾਰਾ ਕੁਛ ਸੋ ਮੈਂ ਵੀ ਇੱਕ ਵਾਰੀ ਮੈਂ ਕਿੰਨੀ ਵਾਰੀ ਅਸੀਂ ਫਿਲਮ ਦੇਖ ਚੁੱਕੇ ਹਾਂ ਸਟਿਲ ਸਾਨੂੰ ਇੰਟਰਸਟਿੰਗ ਲੱਗ ਰਹੀ ਹੈ ਅੱਛਾ ਦੈਟ ਇਜ਼ ਗੁੱਡ ਪੁਆਇੰਟ ਆਡੀਅੰਸ ਵਾਸਤੇ ਤਾਂ ਬਹੁਤ ਵਧੀਆ ਲੱਗੂ ਹਾਂ ਬਹੁਤ ਵਧੀਆ ਲੱਗੇਗੀ ਆਡੀਅੰਸ ਫਿਰ ਦਿਲ ਐਕਸਪੀਰੀਅੰਸ ਸਮਥਿੰਗ ਡਿਫਰੈਂਟ 9 ਸਪਤੰਬਰ ਨੂੰ ਰਿਲੀਜ਼ ਹੋ ਰਹੀ ਹੈ ਜੀ ਫਿਲਮ ਫਿਲਮ ਦਾ ਨਾਮ ਹੈ ਜੀ ਟਾਈਗਰ ਅਤੇ ਦੋਨੋਂ ਟਾਈਗਰ ਸਾਹਮਣੇ ਬੈਠੇ ਦੇ ਆ ਕੈਪਟਨ ਆਫ ਦਾ ਸ਼ਿਪ ਐਂਡ ਸਿੱਪੀ ਦੀ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ ਟ੍ਰੇਲਰ ਬਹੁਤ ਹੀ ਘੈਂਟ ਹੈ ਸੁਪਰਬ ਹੈ ਅਤੇ ਫਿਲਮ ਵਾਸਤੇ ਪ੍ਰਮੋਸ਼ਨਲ ਟੂਰ ਸ਼ੁਰੂ ਕੀਤਾ ਜੀ ਅੱਜ ਸਾਡੇ ਸ਼ੋਅ ਤੋਂ ਅਤੇ 9 ਸਪਤੰਬਰ ਨੂੰ ਜਾਓ ਦੇਖੋ ਅਤੇ ਟ੍ਰੇਲਰ ਸ਼ੇਅਰ ਕਰੋ ਭਾਅ ਜੀ ਇੱਕ ਵਾਰੀ ਤੁਸੀਂ ਆਪਣੇ ਹਾਂਜੀ ਸਰ ਅੱਜ ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ ਐਂਡ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਜੀ ਪੰਜਾਬੀ ਮਾਂ ਬੋਲੀ ਹੈ ਔਰ ਬਹੁਤ ਵਧੀਆ ਟਾਈਮ ਆ ਪੰਜਾਬੀ ਮਾਂ ਬੋਲੀ ਦੇ ਉੱਪਰ ਜੇ ਤੁਸੀਂ ਇਹ ਪੰਜਾਬੀ ਮਾਂ ਬੋਲੀ ਨੂੰ ਇਕੱਲੀ ਮੇਰੀ ਫਿਲਮ ਨੂੰ ਹਰੇਕ ਫਿਲਮ ਨੂੰ ਸਪੋਰਟ ਕਰੋਗੇ
ਤੇ ਓਨੀਆਂ ਵਧੀਆ ਲੈਵਲ ਦੀਆਂ ਫਿਲਮਾਂ ਬਣ ਗਈਆਂ। ਤੁਸੀਂ ਵਿਦੇਸ਼ਾਂ ਵਿੱਚ ਬੈਠੇ ਹੋਏ, ਤੁਹਾਡੇ ਬੱਚੇ ਫਿਲਮਾਂ ਦੇਖਣ ਵਾਸਤੇ ਜਾਣਗੇ ਚੰਗੀਆਂ ਫਿਲਮਾਂ, ਅਤੇ ਸਾਡੀ ਪੰਜਾਬੀ ਮਾਂ ਬੋਲੀ ਆ ਤੁਹਾਡੇ ਬੱਚਿਆਂ ਦੇ ਵਿੱਚ ਜਿਉਂਦੀ ਰਹੇਗੀ। ਸੋ ਇਹ ਸੋਚ ਕੇ ਨਹੀਂ ਕਿ ਫਿਲਮ ਦੇਖਣ ਜਾ ਰਹੇ ਹੋ, ਪੰਜਾਬੀ ਥੀਏਟਰ ਨੂੰ ਸਪੋਰਟ ਕਰੋ, ਫਿਲਮਾਂ ਦੇਖਣ ਵਾਸਤੇ ਜਾਇਆ ਕਰੋ, ਔਰ ਸਾਡੀ ਫਿਲਮ ਨੂੰ ਵੀ ਜ਼ਰੂਰ ਸਪੋਰਟ ਕਰਿਓ, ਕਿਉਂਕਿ ਅਸੀਂ ਬਹੁਤ ਮਿਹਨਤ ਕੀਤੀ ਹੈ। ਤੁਸੀਂ ਇਸ ਫਿਲਮ ਨੂੰ ਸਪੋਰਟ ਕਰੋਗੇ ਅਤੇ ਇਸ ਤੋਂ ਬਾਅਦ ਸਾਡੀ ਜੋ ਟੀਮ ਆ ਉਸ ਤੋਂ ਅੱਗੇ ਹੋਰ ਵਧੀਆ ਫਿਲਮਾਂ ਲੈ ਕੇ ਤੁਹਾਡੇ ਲਈ ਆਏਗੀ, ਔਰ ਸਾਡੀ ਪੰਜਾਬੀ ਮਾਂ ਬੋਲੀ ਜ਼ਿੰਦਾਬਾਦ ਰਹੇਗੀ। ਸੋ ਥੈਂਕ ਯੂ ਐਂਡ ਲਵ ਯੂ ਐਵਰੀਬਾਡੀ। ਅਸੀਂ ਵੇਟ ਕਰਾਂਗੇ ਤੁਹਾਡੀ 9 ਤਰੀਕ ਨੂੰ ਥੀਏਟਰਸ ਦੇ ਵਿੱਚ। ਬਿਲਕੁਲ ਜੀ, ਅਗੇਨ ਸਾਈਨ ਆਫ ਕਰਨ ਤੋਂ ਪਹਿਲਾਂ ਜੀ, ਇਸ ਫਿਲਮ ਦਾ ਤੁਹਾਡਾ ਨਹੀਂ ਕਿਸੇ ਹੋਰ ਦਾ ਫੇਵਰੇਟ ਸੌਂਗ ਇੱਕ ਦੋ ਲਾਈਨਾਂ ਹੋ ਜਾਵੇ ਭਾਜੀ, ਕਿੰਨਾ ਸੁਣਾਉਣ ਲੱਗੇ ਉਹ ਵੀ ਦੱਸ ਦਿਓ ਮੈਨੂੰ। ਐਕਚੁਅਲੀ ਮੈਨੂੰ ਉਦੋਂ ਥੋੜ੍ਹਾ ਜਿਹਾ ਔਖਾ ਹੋਇਆ ਨਾ, ਕਿਉਂਕਿ ਗਾਣੇ ਰਿਕਾਰਡ ਕੀਤੇ ਉਹਨੂੰ ਬਹੁਤ ਚਿਰ ਹੋ ਗਿਆ, ਪਰ ਮੈਨੂੰ ਇੱਕ ਗਾਣਾ ਯਾਦ ਆ ਉਹਦੀਆਂ ਲਾਈਨਾਂ ਨੇ, ਉਹ ਜ਼ਿੰਦਗੀ ਜੇ ਆਉਣ ਦਾ ਨਜ਼ਾਰਾ ਆ ਗਿਆ, ਵਿਛੜੇ ਚਿਰਾਂ ਤੋਂ ਮੇਰੇ ਯਾਰ ਮਿਲ ਗਏ, ਜ਼ਿੰਦਗੀ ਜੇ ਆਉਣ ਦਾ ਨਜ਼ਾਰਾ ਆ ਗਿਆ, ਵਿਛੜੇ ਚਿਰਾਂ ਤੋਂ ਮੇਰੇ ਯਾਰ ਮਿਲ ਗਏ। ਸੋ ਇਹ ਯਾਰਾਂ ਦੇ ਉੱਪਰ ਗਾਣਾ ਆ। ਉਹ ਥੁੱਕ ਥੁੱਕ ਚੱਟ ਦੇ ਜੋ ਬੇਲੀਓ, ਉਹ ਨਫ਼ੇ ਤੱਕਦੇ ਨੇ ਯਾਰੀ ਦੇ ਵਪਾਰ ਚੋਂ, ਇੱਥੇ ਟਕੇ ਟਕੇ ਵਿਕਦੀ ਆ ਦੁਨੀਆ, ਪਰ ਯਾਰ ਨਹੀਂ ਉਹ ਮਿਲਦੇ ਬਾਜ਼ਾਰ ਚੋਂ। ਸੋ ਜੋ ਯਾਰੀਆਂ ਨੇ ਇਹ ਬਾਜ਼ਾਰਾਂ ਚੋਂ ਨਹੀਂ ਮਿਲਦੀਆਂ, ਸੋ ਜੇ ਉਹ ਯਾਰ ਆਪਦੇ ਯਾਰਾਂ ਨੂੰ ਪਿਆਰ ਕਰਦੇ, ਉਹਨਾਂ ਦੇ ਵਾਸਤੇ ਵੀ 3 ਯਾਰਾਂ ਦਾ ਆਪਸੀ ਪਿਆਰ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਯਾਰ ਕੀ ਅਹਿਮੀਅਤ ਰੱਖਦੇ ਨੇ ਲਾਈਫ ਦੇ ਵਿੱਚ। ਸੋ ਡੋਂਟ ਫੋਰਗੈਟ, ਟਾਈਮ ਨਾ ਪਹੁੰਚਿਓ ਕਿਉਂਕਿ ਐਡਵਾਂਸ ਬੁਕਿੰਗ ਹੋ ਜਾਣੀ ਆ, ਅਤੇ ਤੁਸੀਂ ਵੀ ਪਹਿਲਾਂ ਟਿਕਟਾਂ ਲੈ ਲਿਓ, ਇਹ ਨਾ ਬਾਅਦ 'ਚ ਟਿਕਟ 'ਚ ਪ੍ਰੋਬਲਮ ਆ। ਪਹਿਲਾਂ ਐਡਵਾਂਸ ਬੁਕਿੰਗ 9 ਸਤੰਬਰ ਆਲਮੋਸਟ ਮੰਥ ਬਚਿਆ, ਜਾਓ ਜ਼ਰੂਰ ਟਿਕਟਾਂ ਹੁਣ ਐਡਵਾਂਸ ਬੁੱਕ ਕਰ ਦਿਓ, ਠਾ ਕਰ ਦਿਓ, ਠਾ ਕਰ ਦਿਓ, ਠਾ ਕਰ ਦਿਓ। ਸਾਈਨਿੰਗ ਆਫ ਮੁਨੀਸ਼ ਪੁਰੀ, ਪੰਜਾਬੀ ਬਾਈਟਸ। ਬਾਏ, ਸਤਿ ਸ਼੍ਰੀ ਅਕਾਲ।